ਸਤਿ ਸ਼੍ਰੀ ਅਕਾਲ ਜੀ। ਮੈਂ ਅਟਾਰਨੀ ਇੰਦਰਰਾਜ ਸਿੰਘ ਫਰਮ ਦਾ ਸਿੰਘ ਲਾਅ ਆਫਿਸ। ਤੇ ਇਸ ਵੀਡੀਓ ਵਿੱਚ ਮੈਂ ਗੱਲ ਕਰਨ ਜਾ ਰਿਹਾ ਜੀ ਕਿ ਜੋ ਨਵਾਂ ਰੂਲ ਅਨਾਉਂਸ ਹੋਇਆ ਪ੍ਰੈਜ਼ੀਡੈਂਟ ਬਾਈਡਨ ਵੱਲੋਂ, ਜਿਹਨੂੰ ਆਪਾਂ ਅਸਾਈਲਮ ਬੈਨ ਵੀ ਕਹਿ ਸਕਦੇ ਹਾਂ। ਸਭ ਤੋਂ ਪਹਿਲਾਂ ਜੀ ਇਹ ਰੂਲ ਜੂਨ 5 2024 ਤੋਂ ਲੈ ਕੇ ਲਗਾਤਾਰ ਹੁਣ ਲਾਗੂ ਵਿੱਚ ਹੈ, ਲਾਈਕ ਇਟਸ ਇਨ ਇਫੈਕਟ। ਤੇ ਜਿਹੜੇ ਲੋਕੀ ਇਸ ਦੌਰਾਨ ਮੈਕਸੀਕੋ ਬਾਰਡਰ ਵਿੱਚੋਂ ਇਲੀਗਲੀ ਕ੍ਰਾਸ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਉਹ ਬੇਸਿਕਲੀ ਅਸਾਈਲਮ ਅਪਲਾਈ ਨਹੀਂ ਕਰ ਸਕਦੇ। ਸੋ ਇਹ ਰੂਲ ਲਾਗੂ ਕਦੋਂ ਹੁੰਦਾ ਹੈ? ਇਹ ਨਾ ਆਟੋਮੈਟਿਕ ਰੂਲ ਦਾ ਟ੍ਰਿਗਰ ਹੈਗਾ ਇਹ ਰੂਲ ਦਾ। ਬੇਸਿਕਲੀ ਰੂਲ ਦੇ ਮੁਤਾਬਿਕ ਜਦੋਂ ਬਾਰਡਰ ਦੇ ਉੱਪਰ 2500 ਜਾਂ 2500 ਤੋਂ ਜ਼ਿਆਦਾ ਲੋਕੀ ਲਗਾਤਾਰ 7 ਦਿਨ ਕ੍ਰਾਸ ਕਰ ਰਹੇ ਨੇ, ਤੇ ਇਹ ਰੂਲ ਆਟੋਮੈਟਿਕਲੀ ਇਫੈਕਟ ਵਿੱਚ ਆ ਜਾਣਾ ਹੈ। ਇਹਦਾ ਮਤਲਬ ਕਿ ਇੱਕ ਤਾਂ ਪਹਿਲੀ ਗੱਲ ਦਾ ਐਂਟਰੀ ਸਸਪੈਂਡ ਹੋ ਜਾਂਦੀ ਹੈ ਬਾਰਡਰ 'ਤੇ, ਅਤੇ ਦੂਜੀ ਗੱਲ ਉਹਨਾਂ ਦਿਨਾਂ ਵਿੱਚ ਜਿਹੜਾ ਵੀ ਇਲੀਗਲੀ ਕ੍ਰਾਸ ਕਰ ਰਿਹਾ ਹੈ ਉਹ ਅਸਾਈਲਮ ਨਹੀਂ ਅਪਲਾਈ ਕਰ ਸਕਣਗੇ ਅਮਰੀਕਾ ਦੇ ਵਿੱਚ। ਅਤੇ ਇਹ ਰੂਲ ਤਦ ਤੱਕ ਲਾਗੂ ਵਿੱਚ ਰਹਿਣਾ ਹੈ ਜਦੋਂ ਕਿ ਲਗਾਤਾਰ 7 ਦਿਨ ਇਲੀਗਲੀ ਬਾਰਡਰ ਕ੍ਰਾਸ ਕਰਨ ਵਾਲਿਆਂ ਦੀ ਗਿਣਤੀ 1500 ਜਾਂ 1500 ਤੋਂ ਘੱਟ ਨਹੀਂ ਹੋ ਜਾਂਦੀ। ਉਸ ਤੋਂ 14 ਦਿਨ ਬਾਅਦ ਇਹ ਰੂਲ ਸਸਪੈਂਡ ਹੋ ਜਾਏਗਾ। ਪਰ ਜੇ ਦੁਬਾਰਾ ਫਿਰ ਐਂਟਰੀ ਅਗਲੇ 7 ਦਿਨਾਂ ਵਿੱਚ ਫਿਰ ਦੁਬਾਰਾ 2500 ਜਾਂ 2500 ਤੋਂ ਜ਼ਿਆਦਾ ਲੋਕੀ ਐਂਟਰ ਹੁੰਦੇ ਨੇ, ਰੂਲ ਫਿਰ ਆਟੋਮੈਟਿਕਲੀ ਅਪਲਾਈ ਹੋ ਜਾਂਦਾ ਹੈ। ਸੋ ਐਜ਼ ਆਫ ਰਾਈਟ ਨਾਓ ਰੂਲ ਇਹ ਲਾਗੂ ਹੈ, ਇਨ ਇਫੈਕਟ ਹੈ, ਬਿਕਾਜ਼ ਹਿਸਟੋਰੀਕਲੀ ਸਪੀਕਿੰਗ ਜਿਹੜੇ ਨੰਬਰਸ ਨੇ ਉਹ 2500 ਤੋਂ ਕਿਤੇ ਜ਼ਿਆਦਾ ਨੇ, ਅਤੇ ਉਹ ਨੰਬਰ ਜੋ ਐਨਾਲਿਸਿਸ ਹੋਈ ਹੈ ਉਹਦੇ ਮੁਤਾਬਿਕ ਨੰਬਰ ਐਨੀ ਟਾਈਮ ਸੂਨ 1500 ਜਾਂ 1500 ਥੱਲੇ ਨਹੀਂ ਆ ਸਕਣਗੇ। ਅਤੇ ਇਹ ਰੂਲ ਜਦੋਂ ਇਫੈਕਟ ਵਿੱਚ ਹੈਗਾ ਆ, ਇੱਕ ਤਾਂ ਐਂਟਰੀ ਸਸਪੈਂਡ ਹੈ, ਦੂਸਰੀ ਗੱਲ ਜਿਵੇਂ ਤੁਸੀਂ ਪਹਿਲਾਂ ਅਸਾਈਲਮ ਅਪਲਾਈ ਕਰ ਸਕਦੇ ਸੀ ਉਹ ਤੁਸੀਂ ਹੁਣ ਨਹੀਂ ਕਰ ਸਕੋਗੇ। ਅਤੇ ਪਹਿਲਾਂ ਜਦੋਂ ਜਿਹੜੀ CBP ਹੈ ਜਾਂ ਆਈਸ ਅਫੀਸ਼ੀਅਲਸ ਨੇ, ਜਦੋਂ ਕਿਸੇ ਨੂੰ ਬਾਰਡਰ 'ਤੇ ਫੜਦੇ ਸੀ ਉਹ ਐਕਟਿਵਲੀ ਸਕਰੀਨ ਕਰਦੇ ਸੀ ਲੋਕਾਂ ਨੂੰ ਅਸਾਈਲਮ ਸਕਰੀਨਿੰਗ ਵਾਸਤੇ। ਹੁਣ ਨਵੇਂ ਰੂਲ ਦੇ ਮੁਤਾਬਿਕ ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ ਲੋਕਾਂ ਨੂੰ ਸਕਰੀਨ ਕਰਨਾ। ਤੁਹਾਨੂੰ ਆਪ ਨੂੰ ਦੱਸਣਾ ਪੈਣਾ ਹੈ ਕਿ ਤੁਹਾਨੂੰ ਤੁਹਾਡੇ ਦੇਸ਼ ਵਿੱਚ ਖਤਰਾ ਹੈਗਾ ਜਾਂ ਨਹੀਂ ਹੈਗਾ। ਅਤੇ ਉਸ ਦੇ ਬਾਵਜੂਦ ਵੀ ਜਿਹੜਾ ਅਸਾਈਲਮ ਹੈ ਉਹ ਸਸਪੈਂਡ ਕੀਤੀ ਗਈ ਹੈ। ਬੇਸਿਕਲੀ ਉਹਨਾਂ ਨੇ ਇੱਕ ਐਕਸਪੀਡਾਈਟਡ ਰਿਮੂਵਲ ਵਿੱਚ ਤੁਹਾਡੀ ਸਾਰੀ ਪ੍ਰੋਸੈਸਿੰਗ ਕਰਕੇ ਅਤੇ ਤੁਹਾਨੂੰ ਲਾਈਕਲੀ ਡਿਪੋਰਟ ਕਰ ਦੇਣਗੇ ਬਾਰਡਰ ਤੋਂ। ਅਤੇ ਜੇ ਤੁਸੀਂ ਇਸ ਰੂਲ ਦੇ ਅਧੀਨ ਤੁਹਾਨੂੰ ਡਿਪੋਰਟ ਕਰਦੇ ਨੇ, 5 ਸਾਲ ਦੀ ਰੀ-ਐਂਟਰੀ ਬੈਨ ਹੈਗੀ ਹੈ ਅਮਰੀਕਾ 'ਚ। ਅਤੇ ਜੇ ਤੁਸੀਂ ਦੁਬਾਰਾ ਆਉਂਦੇ ਹੋ ਤਾਂ ਤੁਸੀਂ ਪੋਸੀਬਲੀ ਕ੍ਰਿਮੀਨਲ ਪ੍ਰੋਸੀਕਿਊਸ਼ਨ ਵੀ ਅਮਰੀਕਾ ਵਿੱਚ ਫੇਸ ਕਰ ਸਕਦੇ ਹੋ। ਅਤੇ ਇਸ ਲਈ ਵਧੇਰੀ ਜਾਣਕਾਰੀ ਵਾਸਤੇ ਤੁਸੀਂ ਸਾਡੇ ਆਫਿਸ ਵਿੱਚ ਕਾਲ ਕਰ ਸਕਦੇ ਹੋ। ਵੰਸ ਅਗੇਨ ਮੇਰਾ ਆਫਿਸ ਹੈਗਾ ਜੀ ਦ ਸਿੰਘ ਲਾਅ ਆਫਿਸ। ਸਾਡਾ ਫੋਨ ਨੰਬਰ ਹੈਗਾ ਜੀ 661 599 8884। ਤੁਸੀਂ ਸਕਰੀਨ 'ਤੇ ਜਿਹੜੀ ਹੇਠਾਂ ਪੱਟੀ ਚੱਲਦੀ ਪਈ ਉਹਦੇ ਵਿੱਚ ਵੀ ਤੁਹਾਡਾ ਨੰਬਰ ਹੈਗਾ, ਤੁਸੀਂ ਉੱਥੋਂ ਦੇ ਕੇ ਸਾਨੂੰ ਕੰਟੈਕਟ ਕਰ ਸਕਦੇ ਹੋ। ਅਤੇ ਅਸੀਂ ਬਹੁਤ ਹੀ ਜਲਦ ਇੱਕ ਨਵਾਂ ਸ਼ੋਅ ਲੀਗਲ ਟਾਕ ਵਿਦ ਇੰਦਰਰਾਜ ਲੈ ਕੇ ਆ ਰਹੇ ਹਾਂ। ਉਹਦੇ ਵਿੱਚ ਅਸੀਂ ਇਸ ਬਾਰੇ ਵਧੇਰੀ ਜਾਣਕਾਰੀ ਦੇਵਾਂਗੇ ਅਤੇ ਇਨ ਡੀਟੇਲ ਡਿਸਕਸ ਕਰਾਂਗੇ ਇਸ ਰੂਲ 'ਤੇ ਇਹਦੇ ਇੰਪੈਕਟ। ਥੈਂਕ ਯੂ।